ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਪੰਗੂ ਵਲੌਗ ਦੇ ਵਿੱਚ। ਵਲੌਗ 'ਚ ਅੱਗੇ ਵਧਣ ਤੋਂ ਪਹਿਲਾਂ ਅੱਜ ਮੈਂ ਤੁਹਾਨੂੰ ਦੱਸਣ ਲੱਗਿਆਂ ਇੰਡੀਆ ਦੀ ਬਹੁਤ ਹੀ ਬਿਹਤਰੀਨ ਐਪ ਅਤੇ ਬਹੁਤ ਹੀ ਪਾਪੂਲਰ, ਜਿਹਦਾ ਨਾਮ ਹੈ ਟੈਕਸਲ। ਇਸ ਐਪ ਵਿੱਚ ਜੇ ਤੁਹਾਡਾ ਆਈ ਕਿਊ ਲੈਵਲ ਅਤੇ ਪ੍ਰੋਟੈਕਸ਼ਨ ਲੈਵਲ ਸਟਰੋਂਗ ਹੈ ਤਾਂ ਇਹ ਐਪ ਤੁਹਾਡੇ ਲਈ ਬਣੀ ਹੈ। ਇਹ ਐਪ ਤੁਹਾਨੂੰ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਬਲਕਿ ਸਿੱਧਾ 9 ਗੁਣਾ ਪੈਸਾ ਦਿੰਦੀ ਹੈ। ਜੇ ਇਸ ਐਪ 'ਚ ਤੁਸੀਂ 10 ਰੁਪਏ ਲਾਉਂਦੇ ਹੋ ਤਾਂ ਤੁਹਾਨੂੰ ਸਿੱਧਾ 90 ਰੁਪਏ ਮਿਲਣਗੇ। ਹੁਣ ਮੈਂ ਤੁਹਾਨੂੰ ਦੱਸਦਾ ਇਹਨੂੰ ਜਿੱਤਣਾ ਕਿਵੇਂ ਹੈ। ਗੇਮ ਨੂੰ ਤੁਸੀਂ ਵਿਨਿੰਗ ਲਿਸਟ ਜ਼ਰੂਰ ਚੈੱਕ ਕਰ ਲੈਣੀ ਹੈ ਅਤੇ ਕੁਛ ਨੰਬਰ ਖੁੱਲ੍ਹ ਜਾਣਗੇ, ਕੁਛ ਨੰਬਰ ਖੁੱਲ੍ਹਦੇ ਉੱਪਰ ਜਾਣਾ, 2 ਜਾਂ 3 ਤੋਂ ਵੱਧਦੇ ਹੋਏ ਕ੍ਰਮ 'ਚ ਪੈਸੇ ਲਾਉਣੇ ਆ। ਉਹਦੇ 'ਚ ਕਿਆ ਆਊਗਾ, ਤੁਹਾਨੂੰ ਤੁਹਾਡਾ ਅਮਾਊਂਟ ਤਾਂ ਵਾਪਸ ਮਿਲੂਗਾ ਹੀ ਅਤੇ ਨਾਲ ਉਹਦੇ ਨਾਲ ਇੰਟਰਸਟ ਵੀ ਮਿਲੂਗਾ। ਅਤੇ ਇਸ ਐਪ ਨੂੰ ਤੁਸੀਂ ਫੇਸਬੁੱਕ 'ਤੇ ਵੀ ਡਾਊਨਲੋਡ ਕਰ ਸਕਦੇ ਹੋ, ਤਾਂ ਸੋਚ ਕੀ ਰਹੇ ਹੋ, ਜਾਓ ਜਾ ਕੇ ਡਾਊਨਲੋਡ ਕਰੋ ਟੈਕਸਲ ਐਪ, ਅਤੇ ਲਿੰਕ ਮੈਂ ਆਪਣੇ ਡਿਸਕ੍ਰਿਪਸ਼ਨ 'ਚ ਵੀ ਦੇ ਦਿੰਦਾ, ਉੱਥੋਂ ਵੀ ਤੁਸੀਂ ਡਾਊਨਲੋਡ ਕਰ ਸਕਦੇ ਹੋ। ਛੇਤੀ ਕਰੋ, ਡਾਊਨਲੋਡ ਕਰੋ ਅਤੇ ਹੋਰਾਂ ਨੂੰ ਵੀ ਸ਼ੇਅਰ ਕਰੋ ਟੈਕਸਲ ਐਪ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਪੰਗੂ ਵਲੌਗ ਦੇ ਵਿੱਚ। ਅਤੇ ਬਾਪੂ ਚੱਲਿਆ ਮੰਡੀ ਕਣਕ ਲੈ ਗਏ, ਪਹਿਲਾਂ ਇੱਕ ਗੇੜਾ ਲਾ ਦੂਗਾ ਬਾਪੂ, ਇਹ ਦੂਏ ਗੇੜੇ ਆਪਾਂ ਜਾਵਾਂਗੇ। ਅਤੇ ਲਾ ਗਏ ਉਰੇ ਮੰਡੀ, ਹੈਗਾ 2-3 ਕਿਲੋਮੀਟਰ ਹੋਣੀ ਪਾਸੋਂ ਉੱਥੇ ਜਾਣਾ, ਅਤੇ ਆਪਾਂ ਆਹਲਾ ਲੈ ਕੇ ਜਾਵਾਂਗੇ ਜਹਾਜ਼। ਆਪਣਾ ਜਹਾਜ਼ ਲੈਂਡ ਕਰਤਾ, ਪਹਿਲਾਂ ਪਾਇਆ ਵਾ ਸੀ ਪਿੱਛੇ ਟਰਾਲੀ, ਬਾਪੂ ਕਹਿੰਦਾ ਮੈਂ ਛੱਡ ਦਿੰਦਾ ਹਾਲੇ, ਅਤੇ ਚੁਬਾਰੇ ਦਾ ਕੰਮ ਪਹੁੰਚ ਗਿਆ ਵੀਰ ਜੀ ਆਪਣਾ ਇੱਥੇ ਤੱਕ। ਇੱਧਰ ਬਾਹਰ ਬਹਿ ਕੇ ਸ਼ਾਮ ਨੂੰ ਹਵਾ ਲੈਣੇ ਦੇ ਨਜ਼ਾਰੇ ਵਾਸਤੇ, ਕਿਆ ਕਹਿੰਦੇ ਉਹਨੂੰ, ਬਾਲਕੋਨੀ ਬਣਾ ਤੀ, ਅਤੇ ਇੱਕ ਲੈਟਰਿੰਗ ਬਾਥਰੂਮ ਬਣਾ ਤਾ ਉੱਪਰ, ਅਤੇ ਰਸੋਈ ਬਣਾ ਤੀ ਥੱਲੇ। ਇੱਧਰ ਸੰਦਾ ਹੁੰਦਾ ਕੱਢਣੇ ਨੂੰ ਹੈਗਾ ਹੀ ਆਹ ਇੱਧਰ, ਅਤੇ ਆਹ ਵੀ ਸਾਰਾ ਢਾਹ ਦੇਣਾ, ਅਤੇ ਆਹ ਇੰਨਾ ਕੁ ਜਿੰਨਾ ਕੁ ਹੈਗਾ ਨਾ, ਇੰਨਾ ਕੁ ਸਾਰਾ ਤੋੜੀ ਤਾੜੀ ਵਾਸਤੇ ਹੋ ਜਾਇਆ ਕਰੂ। ਅਤੇ ਦੇਖੋ ਫਿਰ ਕੀ ਬਣਦਾ ਜੱਟੋ, ਇੰਟਾ ਇੰਟੀਆਂ ਕਰਤੀਆਂ ਆਉਂਦਾ ਆਉਣਾ। ਕਿਹਾ ਅਸੀਂ ਨਾ ਕਿਆ ਨਾ ਉਹਦਾ ਯਾਰ, ਮੈਂ ਨਾਂ ਭੁੱਲ ਗਿਆ, ਉਹਦੀ ਗੱਲਾਂ ਨਾ ਸੁਣਾਉਣਾ ਹੁੰਦਾ ਤੁਹਾਨੂੰ ਬੰਦੇ ਦੀਆਂ। ਪੰਜਾਬੀ ਲੋਕ ਚੈਨਲ ਵਾਲੇ ਬਾਈ ਨੇ ਇੰਟਰਵਿਊ ਕਰੀ ਤੀ ਉਹਦੀ, ਲਾਈ ਬੱਪੂ ਦੇ ਕੱਪੜੇ ਧੋਣੇ ਹੈਗੇ, ਧੋਨੇ ਆ, ਜੁਗਾੜ ਬਣਾਉਂਦੇ ਹਾਂ, ਬਾਲਟੀ ਹੈ ਨਹੀਂ, ਕੁਝ ਪਾਣੀ ਭਰਿਆ ਵਾ ਪੀਣ ਜੋਗਾ, ਫਿਰ ਲੈਟ ਨਹੀਂ ਆਉਂਦੀ ਇੱਥੇ। ਛਾਪਾ ਕਿਹੜਾ ਇੱਕ ਹੈ, ਇਕੱਲੀ ਕਹਿਰੀ ਜਿੰਦ ਨੂੰ ਸੌ ਸਿਆਪੇ, ਬਾਲਟੀ ਬਣਾ ਲੈਣੀ ਆਪਾਂ ਨੇ। ਬਾਲਟੀ ਪਤਾ ਕਿਵੇਂ ਬਣਾਉਣੀ, ਥਾਲੀ 'ਚ ਆ ਪੈਪ ਆ ਨਾ, ਪੈਪ ਰੱਖ ਦੇਣਾ ਥਾਲੀ 'ਚ, ਪਹਿਲਾਂ ਪੈਪ ਤਾਂ ਧੋ ਲਾ ਅੰਦਰ ਦੇ, ਪੈਪ ਦੀ ਕਰ ਲਈ ਸਫਾਈ, ਤੇਰੀ ਭੈਣ ਨੂੰ ਮੱਖੀ ਨੇ ਤਾਂ ਕਰ ਲਿਆ ਯਾਰ। ਲੈ ਰੱਖ ਦੇ ਥੱਲੇ ਥਾਲੀ, ਹੁਣ ਉੱਧਰ ਪਾਸੇ ਰੱਖੀ ਹੈ, ਚੱਲ ਦੱਲ ਦੇ ਸਾਰੀ ਜੁੱਤੀ, ਦੱਲ ਸਕੀਮ ਫੇਲ ਹੁੰਦੀ ਦਿਖ ਰਹੀ ਹੈ, ਨਹੀਂ ਹੋ ਸਕਦੀ। ਐਵੇਂ ਨਿਕਲ ਜੂਗਾ ਪਾਣੀ, ਜੇ ਨਿਕਲੂਗਾ ਵੀ ਥੋੜ੍ਹਾ ਬਹੁਤ ਨਿਕਲੂਗਾ,
ਹੋਈ ਸਕੀਮ ਪਾਸ ਵਿੱਚ ਸਰਫ ਸੱਟ ਦੇਣੀ ਲਿਆ ਕੇ ਉਹ ਤੇਰਾ ਨਾਮ ਅਸੀਮ ਹੈ ਕਿ ਵਸੀਮ ਹੈ ਸਲੀਮ ਸਲੀਮ ਤੇਰੀ ਇੰਟਰਵਿਊ ਆਈ ਸੀ ਇੰਟਰਵਿਊ ਦੇਖੀ ਸੀ ਤੇਰੀ ਮੈਂ ਵੀਡੀਓ ਦੇਖੀ ਸੀ ਤੇਰੀ ਹਾਂ ਹੈ ਨਾ ਪੰਜਾਬੀ ਲੋਕ ਚੈਨਲ ਵਾਲੇ ਬਾਈ ਨੇ ਪਾਈ ਵੀ ਦੀ ਹਾਂ ਜਿਹੜਾ ਕੱਲ ਆਇਆ ਵਾ ਤਾਂ ਉੱਥੇ ਬੈਠੇ ਨਹੀਂ नशा मुक्त कर दूंगा। एक और चीज कहिए, पिंड से अगला कह देता है ये भैया है, लेकिन ये भैया नहीं, यहाँ का मुख्यमंत्री है मैं। इतनी बड़ा पिंड है, हरिजनों के भी है, जट जमींदार के भी है, बारह जाति है, पंडित भी है। 12 बजे रात में लंग गया उसके घर में। ये ना अगला पूछूगा जी की करने है भाई, ये पूछूगा की जरूरत पैगा दस मैं मेरे से होने वाला काम है उन्हीं दस। खड़क गया फोन। हाँ दीदी, एप्पल वाले फंक्शन च की भरदा पट्टू, जिदा एप्पल वाली सीरी बोलदी दर्शन लखे वाला फोन एटम आया हम तो पर एटम से भी उपर एटम है तगड़ी। इन हूँ जाना पै रहा, इन छड़ के आना पै रहा, एक दिन की छुट्टी नहीं ले सकया मेरे करके। असी बड़े सहेड़े पंगे नहीं तेरी यारी करके, ना व्याहे ना मंगे नहीं तेरी यारी करके हैं। तू चलिया अज सानू छड़ना सज्जना छड़ के। हुण तां असली टाइम सी सेड़ा तूड़ी बनाउण दा, ते हुणे तू चलिया ए यारियां इंज नहीं नभदियां। जद तक तूड़ी वाली पंड सिर ते ना होवे फिर छुट्टी है। पुछ के तो अमानू है, पुछ के किस नू पुछ के आएगा? कंपनी में जाएगा, कंपनी में जाएगा फिर आएगा, तन तो साफरे मार लेगा। मेरे पता इक्के दिन होया, गुरु मोदी साहब की बात चल रही है, बात सुन के जाएंगे उसकी। अपनी बात बीच में ही रह गई थी, चल बोल हूं। कल रास्ते में क्या हो गया था? कल ट्रैक्टर बंद हो गया बीच रास्ते में, गियर पाया बंद हो गया, फोड़ भाई धक्का ला के स्टार्ट बंदे से कराया सहोली। कहता है स्टार्ट करा दीदी ने, कहता है तू एक बंदा, कहता है मैं दाता हूं ना फोड़ने धक्का लाना पै गया। और करिए कि करना जरूरी है भाई, समय समय के इंतजार है। फोड़ भी तो पुराना हो गया थोड़ा है ना, ओही दा जेड़ा जिन्होंने कल आपा ने लाया था धक्का। वो तो हूँ बेचारे तो क्या पहाड़ दे हैं, तो सेवा सूवा कराया करो तीन जम ही हैप्पी हो ढिड ढुड जहा कट्ठा होया वा बेचारे का, वेंटीलेटर पर तो तारिया वा अगले ने बथेरा चलाया है। और भाई मशीन पर भी जाता रहा यार, ना मैं फिर भुल जा सीम बसीम के चक्कर में। सलीम सलीम पूरा नाम क्या? मोहम्मद सलीम। मोहम्मद सलीम आगे बस बस ठीक है। इसलिए जे मेरा जाति में जो है ना, जो देखता होगा कहता है जे शेख सैयद मुगल पैठान, तो मैं शेख है। शेख शेख दवाई वाला शेख दे हैं। किस तरह का नाम दुबई वाला शेख? जट्टा से, जट से मतलब जितनी तेरी चलती है उतना मेरा भी है। हमारी किथे चला यार? नहीं गल सुन ला, तेरा बिजली के बिल माफ नहीं है, मेरा भी माफ नहीं है। हाँ इस बात में आप दो एक कुछ है जी है। कुछ भी हो जाए और सुना। ऐसे राशन कार्ड में सारी कुछ के होता है भाई। कणक भी मिलती है, कणक भी मिलता है कि जरा बड़े बड़े जाट है जमीन बेच लिया उसका भी कणक लग गया हो जाए अपने पिंड से। साढ़े अंबाले शहर च भी है
एसी लगे हुए कोठियां पई हुई भैं जो पीले कार्ड ले गए लगे हुए डिपू वाली लाइनवा भी डुब के मर जाओ गरीब बंदे नूं खाण दो है कि नहीं सही बात है ना यार जेड़े बंदे दे हैप्पी घर एसी लग्या वा होवे हैं जो कार खड़ी होवे शर्म नहीं आनी चाहिए यार उन्हें भी डिब्बू वाली कणक ले रहा जे एक बार आके मिलता जो जीत करके गया उरे है भी नहीं है तो अपने हलका के आधी रोड बनाया पटियाले हलका वाला छोड़ दिया नब्बे हलका बना लिया के मैं भैन जो डेंगिया जो टचक टचक करता आया फोड़ दे बहुत हसिया हसना तो आई दा तेरी गल ही हसने वाली मैं तो जिस दिन इस पिंड में आया उस दिन कहता है जे भाई तेरा नाम क्या है क्या मेरा नाम मोहम्मद सलीम है जे तेनू निकलना है जिता दूं तेनू हाँ कहता है चल भाई ठीक है देख ला अपनी कितनी सीट से निकलिया कितनी वोटा तेरिया किसका तेरिया मेरा घर घर के वोट नौ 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 वोट अपना घर के है ऐसे जितनी पिंड के बीच भैया है वो सारी वो पैंठ वोट है पैंठ मतलब 10% तो तू ही चक्की फिर है ना 10% क्यों एक मेंबर ही बन सकता है मेंबर बन सकता है हाँ अजीता सरपंच आज कल भी ना कहा सुनिया होगा वहां ट्राली के लबे जे तेनू वोट पाया जेरा बंदा इसका बेखिलाफ था उसका पैरी हाथ ला करके वोट पवा के इसको सरपंच बनाया ना बंदा ठीक है बंदा तो ठीक हो गए भाई बंदा तो सारी ठीक है केरा खराब है रब ने तो बंदे बना के भेजे ठीक हुण किसी वास्ते मैं माड़ा होऊंगा किसी वास्ते चंगा इधर उधर हाथ के पता ना मार वो आज कहीं जाती है तो अपना पानी पौना है पान ना पौना हो ना सही वो जिम्मेवार मेरी नहीं है वो जिम्मेवार तेरी है बिहारी देव का पप्पू जरी वो कंधा है वो ईटा कर दे 300 रुपया अभी लेके जाना है जा नहीं तो डंडी पार मेरे से बाहर हो साफ सीधा मैं कहता हूँ फिर वही करूँगा गांव वास्ते तेरी घर के पीछे मेरा घर भी आया के साले होते ना वरने दूं तेनू करे नहीं कर दूं करे नहीं वरन दूंगा तुम्हें ना मैं गेटे बंद कर दूं हाँ अच्छा गेट बंद कर दूं गेट गेट ने मुरे बहर ने ना गड़ा सा ले गए जे तू गया तू तू तो गया ही फिर मिट्टी भी लाने के लिए तेन रखूंगा और पक्के फिर कला मारने लगे तू गारा बना दो गुस्सा चढ़ गया मेरे तो नहीं चलता ना दिया ब्रेकां ना कुछ तू ही चला सकदा उहनू फोड़ नू फोड़े चला सकदा अजी तो स्वराज वाले आ स्वराज चला सकते हैं ब्रेक से क्लच से काम लेता हूँ रोक
ਆਹੋ ਤਾਂ ਫਿਰ ਖੇਤਾਂ 'ਚ ਖੜਾ ਹੋ ਜਾਊਗਾ, ਰੋਡ ਪਰ ਤਾਂ ਨਹੀਂ ਖੜਾ ਹੁੰਦਾ ਹੈ। ਰੋਡ ਤੇ ਉਰੇ ਤੇ ਕਲੱਚ ਦੱਬੂਗਾ ਕਿਤੇ ਗਾਂ ਜਾ ਕੇ ਨਿਊਟਰਲ ਹੋਊਗਾ, ਨਿਊਟਰਲ ਹੋ ਜਾਊਗਾ ਤਾਂ ਸਹੀ, ਕਿਸੇ ਮੈਂ ਬੱਜ ਕੇ ਰੁਕੂਗਾ ਜੇ ਅੱਗੇ ਹੋਇਆ ਕੁਛ। ਗੱਲ ਸੁਣ ਲਾ, ਸੁਣਨੇ ਕੇ ਚੀਜ਼ਾਂ ਇਹ ਹਾਂ, 3175 ਬੇਲਟ ਟੁੱਟ ਗਿਆ ਕਰਤਾਰ ਸਿੰਘ ਦੇ ਮੇਰਾ ਪਹਾੜੀ ਪਰ, ਹਾਂ 4000 ਫੁੱਟ ਉੱਪਰ ਥਾ ਮੈਂ, ਹਾਂ ਮਸ਼ੀਨ ਚੜ ਗਿਆ ਤਾਂ ਮਸ਼ੀਨ ਉਤਰਤਾ ਦਾ ਬੇਲਟ ਟੁੱਟ ਗਿਆ, ਹਾਂ ਜਾਤੇ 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 6 ਬੰਦਾ ਉੱਪਰ ਥਾ, ਚੇਂਬਰ ਲੈ ਜਾ ਕਰਕੇ ਮੈਂ ਐਸ ਪਹਾੜੀ ਮੇ ਲਾਤਾ, ਸੁੱਚ ਖਿੱਚਤਾ ਆਪਣਾ ਚੁੱਕ, ਮਸ਼ੀਨ ਹੋ ਗਿਆ ਬੰਦ। ਜੀ ਸੀ ਪੀ ਮੰਗਾ ਕਰਕੇ 11000 ਰੁਪਈਆ ਦੇ ਕੇ ਜੀ ਸੀ ਪੀ ਸੇ ਖਿਚਵਾ ਕੇ ਬੈਕ ਕਰਕੇ ਫਿਰ ਬੇਲਟ ਪਾ ਕਰਕੇ ਮੈਂ ਨੀਚੇ ਉਤਾਰਿਆ। ਐਮ ਪੀ ਮੇ ਜੋ ਬਾਲਾਘਾਟ ਹੈ ਕੇ ਛੱਤੀਸਗੜ੍ਹ ਜਾਣੇ ਮੈਂ ਧਰਮਤਰੀ, ਉਹ ਚੜ੍ਹਾਈ ਟਰੱਕ ਵਾਲਾ ਕਦੀ ਵੀ ਦਿਲ ਐਸੇ ਕਰਤਾ ਹੈ, ਹੁਣ ਕੰਮ ਕਰ ਲਈਏ, ਬਣ ਗਈ ਤੇਰੀ 8 ਮਿੰਟ ਕੀ ਬਣ ਗਈ ਵੀਡੀਓ। ਚੱਲ ਬਈ ਤੈਨੂੰ ਵੀ ਆਵਾਂ ਸਿੱਟ ਕੇ, ਪਾਸੋਂ ਨੀ ਉਰੇ 10 ਵਜੇ ਆਉਂਦੀ ਹੈ ਬਸ, ਉਰੇ ਜਿਹੜੀ ਸਰਹੰਦ ਨੂੰ ਜਾਂਦੀ ਹੈ, ਇਹ ਕੰਪਨੀ 'ਚ ਜਾਣਾ ਇਹਨੇ ਯਾਰ, ਹੈਪੀ ਨੂੰ ਤਾਂ ਛੱਡਤਾ ਬੱਸ ਸਟੈਂਡ 'ਤੇ ਆਪਾਂ, ਅਤੇ ਹੁਣ ਚੱਲੇ ਆਪਾਂ ਗੱਡੀ ਜਮੀਨ 'ਚ ਮਟਰੋਲ 'ਤੇ, ਡੈਡੀ ਚਲੇ ਗਿਆ ਟਰੈਕਟਰ ਲੈ ਕੇ, ਮੈਂ ਹੁਣ ਮੋਟਰਸਾਈਕਲ ਲੈ ਕੇ ਜਾ ਰਿਹਾ, ਮੈਨੂੰ ਹੈ ਸੀਗਾ ਪਹਿਲਾਂ, ਮੈਂ ਕਿਹਾ ਕਿਤੇ ਮੰਡੀ ਜਾਊਗਾ, ਮੰਡੀ 'ਚ ਗੇੜਾ ਮਾਰਿਆ ਹੈ ਨਹੀਂ, ਫਿਰ ਫੋਨ ਕਰਿਆ ਮੈਂ ਕਿਹਾ ਕਿੱਥੇ ਆ, ਕਹਿੰਦਾ ਮਟਰੋਲ 'ਤੇ ਆ, ਪਹੁੰਚ ਗਏ ਸਰਦਾਰ ਜੀ, ਉਰੇ ਵੀ ਤੋੜੀਆ ਪਿਆ, ਪਹੁੰਚ ਗਏ ਸਰਦਾਰ ਜੀ, ਪਹੁੰਚ ਗਏ ਹਾਲ ਆ ਫਿਰ ਪਹੁੰਚ ਗਏ। ਹੁਣੇ ਆਏ ਤੁਸੀਂ? ਹਾਂ ਹੁਣੇ ਆਏ, ਹੁਣੇ ਬਸ। ਕਿੰਨੀ ਦੇਰ ਹੈਗੀ ਆ? ਆਹ ਮਸ਼ੀਨ ਚੱਲ ਰਹੀ ਹੈ ਲਲਕਾਰ ਵੀਰ ਦੀ, ਇਹ ਤੋਂ ਬਾਅਦ ਫਿਰ ਆਪਣਾ ਨੰਬਰ ਆ, ਉਹਨੇ ਪੱਲੀਆਂ ਪੁੱਲੀਆਂ ਰੈਡੀ ਕਰ ਲਈਆਂ ਆਪਾਂ ਨੇ, ਪੱਲੜ ਲਾ ਲਏ ਇੱਦਾਂ 'ਚ, ਇਹ ਤਾਂ ਆਈ ਦੇ ਪਿੱਛੇ ਦੇ ਹੀ ਖੋਲੇ ਤੇ ਖਾਲੀ ਕਰਕੇ ਆਏ ਤੇ ਦੂਈ ਟਰਾਲੀ ਦੇਤੀ। ਅੱਛਾ ਸੁਣਾ ਵੀਰ ਕੋਈ ਗੱਲਬਾਤ ਫਿਰ। ਵਧੀਆ ਹੈਂ, ਵਧੀਆ ਤਾਂ ਚੁੱਪ ਚਾਪ ਕੱਢ ਗਿਆ ਕੈਮਰਾ ਚਲੇ ਤੇ ਹੀ। ਲੈ ਵੀ ਬਾਪੂ ਨੇ ਆਪਾਂ ਨੂੰ ਲਾਤਾ ਕੰਮ, ਉਹ ਟਰਾਂਸਫਾਰਮ ਦੇ ਥੱਲੇ ਥੱਲੇ ਦੇ ਕਹਿੰਦਾ ਸਾਰੀ ਕਣਕ ਵੱਢਦੇ ਹੱਥਾਂ ਨਾਲ, ਉਰੇ ਮਸ਼ੀਨ ਨਹੀਂ ਆਉਣੀ, ਵੱਢਦੇ ਹਾਂ ਹੋਰ ਕਿਆ ਕਰਦੇ, ਵੱਢਣੀ ਪੈਣੀ ਹੈ ਕਿ ਨਹੀਂ ਉਹ ਲੱਗ ਗਿਆ।
ਦਾਲ ਤੇ ਓਕੇ ਕਰਾਂ ਜਾਨੂ ਕਰੋ ਹੱਥ ਕਰੀ ਹਾਂ ਇਹ ਚਾਹ ਆ ਗਈ ਹੁਣੀ ਬੈਟਰੀ ਧਰੀ ਫਿਰ ਲਲਕਾਰ ਵਈ ਕਰੋ ਚਾਹ ਇੰਨੇ ਫਿਰ ਉਹ ਧਰੀ ਪ੍ਰਭੂ ਦੇ ਗੁਣ ਗਾਣੇ ਉਹਨੇ ਫਿਰ ਉਹਨੂੰ ਅੱਜ ਇੰਟਰ ਮੈਂ ਫੜਾਇਆ ਆ ਉਹਨੂੰ ਕਹਿੰਦਾ ਮੈਂ ਕਰ ਦੇਣਾ ਮੈਂ ਜਾਊਂ ਫਿਰ ਫਾਈਨ ਕਰ ਦੇ ਸਕੂਲ ਕਰੇ ਫੜ ਲੈ ਮੇਰਾ ਆ ਜੂ ਮੈਂ ਜੋੜ ਦਾਂ ਇਹ ਆਪਾਂ ਦੇਖੂਏ ਤੇਲਾ ਗਾਰੰਟੀ ਜੇ ਹੋਊ ਤਾਂ ਹੁਣੇ ਕੰਮ ਕਰਾਇਆ ਆਪਣੇ ਕਿਆ ਚੱਕਰ ਪੈ ਗਿਆ ਦਾ ਸਾਹ ਲੈ ਲੈ ਮੜ ਜਾ ਪਾਣੀ ਵੀ ਹੋਰ ਪਾਣੀ ਠੀਕ ਹੋ ਕੇ ਪੈ ਜਾ ਬਸ ਫਿਰ ਉਹ ਆ ਨਾ ਉਹਨੂੰ ਆਵੇ ਕਰਕੇ ਦੋ ਉਟਾ ਇਹ ਉਹਦਾ ਉਹਦੀ ਗਾਰੰਟੀ ਜਾ ਕੱਟ ਕੁੱਟ ਨਹੀਂ ਕਰਦਾ ਨਾ ਹੁਣ ਤਾਂ ਲੱਗ ਗਿਆ ਰੇੜੇ ਚਾਚਾ ਮਾਮਾ ਪਾਣੀ ਪਾਪੜ ਤੋਂ ਲੱਗ ਗਈ ਸੂਈ ਬਲਵਿੰਦਰ ਕਹਿੰਦਾ ਮੁੰਡਾ ਲਾਉਣ ਮੈਨੂੰ ਵੀ ਆਇਆ ਤਾ ਇੱਕ ਸਕੂਲ ਚੋਂ ਫੋਨ ਕਹਿੰਦੇ ਪ੍ਰਿੰਸੀਪਲ ਦੀ ਉਹ ਚਲਾਣੀ ਹੈ ਮੈਂ ਕਿਹਾ ਆਪਣੇ ਪਾਸ ਦੀ ਨਹੀਂ ਹੈਗੀ ਤੈਨੂੰ ਜੇ ਨਹੀਂ ਮੂੰਹ ਲੱਗਣਾ ਤਾਂ ਦੱਸ ਦਿੰਦਾ ਗਿਰਨੇ ਦੀ ਕਿਆ ਲੋੜ ਤੀ ਦੱਸ ਮਰ ਗਿਆ ਨਾ ਹੁਣ ਆਪਾਂ ਆਪਣੀ ਚਾਹ ਪੀ ਆਏ ਤੇ ਬਾਪੂ ਦੀ ਲਿਆਈ ਤੇ ਬਾਈ ਚਲਾਉਂਦਾ ਮਸ਼ੀਨ ਨਲਕਾਰ ਵੀਰ ਆਉਣਾ ਨਾ ਪੱਕਾ ਅੰਬਾਲੇ ਕਹਿੰਦਾ ਤੇਰਾ ਡੈਡੀ ਤਾਂ ਘੁੰਮਾਉਂਦਾ ਨਹੀਂ ਜ਼ਰੂਰ ਮੈਂ ਕਿਹਾ ਮੇਰਾ ਡੈਡੀ ਆਪ ਨਹੀਂ ਘੁੰਮਦਾ ਹੈਗਾ ਤੁਹਾਨੂੰ ਘੁੰਮਾ ਕੇ ਲਿਆ ਜੱਗੀ ਸਿਟੀ ਸੈਂਟਰ ਅੱਜ ਹੋ ਗਈ ਹੋਣੀ 13 ਵਿਸਾਖੀ ਨਹੀਂ ਹੈ ਅੱਜ ਹੈ ਹੈਪੀ ਵਿਸਾਖੀ ਬਾਈ ਸਾਰਿਆਂ ਨੂੰ ਪਤਾ ਹੀ ਨਹੀਂ ਕੰਮਾਂ ਵਾ ਫਿਰਦੇ ਆ ਭੁੱਲੇ ਫਿਰਦੇ ਆ ਆਪਣੀ ਵਿਸਾਖੀ ਬਣੀ ਪਈ ਹੈ ਨਾ ਕਿਸੇ ਦਾ ਸਟੇਟਸ ਦੇਖਿਆ ਉਹਨੂੰ ਕਿਹਾ ਆ ਦੇ ਦਉਂਦਾ ਰਾਤ ਨੂੰ ਚੈੱਕ ਉੱਥੇ ਤੇ ਕਾਲਜ ਮਾ ਤੇ ਮਿਲ ਗਿਆ ਤਾ ਦੇ ਆਇਆ ਕਰਾਂ ਲਾ ਤਾ ਖਾਤੇ ਚ ਗੁਰਵਿੰਦਰ ਨੇ ਲਾ ਹਣਾ ਬਈ ਲਾ ਤਾ ਹਣਾ ਮੈਂ ਕਿਹਾ ਮੈਂ ਤਾਂ ਸਮਾਨਾ ਚੱਕਾਂ ਉਰੇ ਦੇ ਪਰ ਕੀ ਲੱਗਿਆ ਤੇ ਤੀਨ ਲੱਗੀ ਤੇ ਆਰ ਪਾਰ ਹੋ ਗਈ ਲਹੂ ਬੜਾ ਚੋਇਆ ਚਾਹੇ ਉਹ ਚੰਗਾ ਭਿੱਜਗਾ ਧੋਇਆ ਤਾ ਡੋਬ ਕੇ ਰੱਖ ਗਿਆ ਮੈਂ ਕਿਹਾ ਚੱਲ ਸਰਫ ਲੈ ਕੇ ਆਵਾਂ ਹੈ ਮੈਂ ਸਪਰੇ ਲਾ ਕੇ ਇੱਕ ਪੈਰੇ ਧਰਿਆ ਨੰਗੇ ਪੈਰ ਤੇ ਮੇਰੇ ਆਹੀ ਪੈਰ ਥੱਲੇ ਧਰਤੀ ਤੇ ਧਰਿਆ ਇੱਕ ਉੱਥੇ ਖੜਾ ਸੀ ਨਿੰਬੂ ਅੱਛਾ ਆਪਣੀ ਟੈਂਕੀ ਬਣਾਈ ਵੀ ਆ ਬੜੀ ਤੇ ਬੱਚੇ ਦੇ ਉੱਤੇ ਹੀ ਬੜੀ ਮੋਟਰ ਨਾਲ ਭਰਨ ਵਾਸਤੇ ਉਹ ਤੇ ਜਦ ਮੈਂ ਇੱਕ ਪੈਰ ਧਰਿਆ ਮੈਨੂੰ ਐਂ ਲੱਗਿਆ ਮੈਂ ਕੰਡਾ ਲੱਗਿਆ ਵਾ ਹੁੰਦਾ ਬਰੀਕ ਬਰੀਕ ਕੰਡਾ ਲੱਗਿਆ ਸਾਲਾ ਮੈਨੂੰ ਦੇਖਿਆ ਕੁਛ ਨਹੀਂ ਐ ਕਣਕ ਜਿੰਨੀ ਦੂਰ ਗਿਆ ਮੈਂ ਪੰਪ ਲੈ ਕੇ ਉੱਥੇ ਪੰਪ ਧਰਾਤਾ ਮੇਰਾ ਹਾਂ ਉੱਥੇ ਪੰਪ ਧਰਾਤਾ ਸਾਰਾ ਧਰਤੀ ਨੂੰ ਪੈਰ ਨਾ ਲੱਗੇ ਲਹਿਰ ਮੈਨੂੰ ਦੇਖਿਆ ਕੁਛ ਨਹੀਂ ਹੈਗਾ ਦੇਖਿਆ ਵੀ ਕੁਛ ਨਹੀਂ ਦੇਖਿਆ ਵੀ ਨਹੀਂ ਪੂਰਾ ਮਹਾਂ ਪਤਾ ਨਹੀਂ ਤਾਂ ਸਾਲਾ ਪਰਿੰਟ ਦੇ ਪੈਰ ਟਿੱਕ ਗਿਆ ਪਤਾ ਨਹੀਂ ਗੰਡੇ ਦੇ ਪੈਰ ਟਿੱਕ ਗਿਆ ਜਾਂ ਚੀਸ ਪੈਣ ਲੱਗੀ ਐਡੀ ਦੂਰ ਜਾਂਦੇ ਜਾਂਦੇ ਦੇ ਕਿੰਨਾ ਕੁ ਟਾਈਮ ਲੱਗ ਜੂਗਾ 2 ਮਿੰਟ ਲਵੇ 2 ਸਕਿੰਟ ਲੱਗ ਜਾਣਗੇ ਜਦ ਨੂੰ ਮੈਂ ਉੱਥੇ ਤੱਕ ਗਿਆ ਜਦ ਮੈਂ ਉੱਥੇ ਪੰਪ ਉਤਾਰ ਕੇ ਵੜਕੇ ਚ ਵਿੱਚ ਮੋਟਰ ਚੱਲ ਰਹੀ ਸੀ ਪਾ ਕੇ ਜਦੇ ਕੱਪੜੇ ਮੈਂ ਨਹੀਂ ਕਿਸੇ ਨਾਲ ਕਰੀ ਗੱਲ ਮੈਂ ਹੁਣ ਸੂਏ ਜਾ ਵੜਿਆ ਚੱਕ ਕੇ ਮੋਟਰਸਾਈਕਲ ਮਹਾਂ ਜਦ ਨੂੰ ਇਹਨਾਂ ਨੂੰ ਕਹਿਣਗੇ ਅਸੀਂ ਹੱਥ ਧੋਨੇ ਅਸੀਂ ਫਲਾਣਾ ਕਰਦੇ ਹਾਂ ਜਾਨੂ ਦਾ ਕੀ ਪਤਾ ਕੰਮ ਹੋ ਜਾਵੇ ਕਹਿੰਦੇ ਹੁਣ ਮਹਾਂ ਮੇਰੇ ਨਾਲ ਲੜ ਗਿਆ ਕੁਛ ਯਾਰ ਮੈਨੂੰ ਨਹੀਂ ਪਤਾ ਲੱਗਦਾ ਨਾ ਮੈਨੂੰ ਦੇਖਿਆ ਕੁਛ ਜਾਂ ਉਹ ਟੱਕਰਿਆ ਮੋਟਰਸਾਈਕਲ ਪਾ ਕੇ ਕੱਪੜੇ ਜਿਹੜੇ ਹੁਣ ਸੂਏ ਉਹ ਮਾੜੀ ਤੇ ਲਾਉਂਦੇ ਨੇ ਮਣਕਾ ਮੁਣਕਾ ਅੱਛਾ ਮਾੜੀ ਤਾਂ ਮਰ ਗਿਆ ਮੁੰਡਾ ਉਹ ਇੱਕ ਹੋਰ ਆ ਉਦੋਂ ਰਾਮ ਬਣਿਆ ਹੁੰਦਾ ਹੈਗਾ ਅੱਛਾ ਉਹਨਾਂ ਕੋਲ 2 ਮਣਕੇ ਤੇ ਇੱਕ ਮੇਰੇ ਜਾਂਦੇ ਨੂੰ ਪਹਿਲਾਂ ਬਿੜਬਲ ਦਾ ਬੈਠਾ ਅੱਛਾ ਲਵਾਈ ਮਹਾਰਾਮੇ ਦੇਖੀ ਯਾਰ ਕੀ ਹੋ ਗਿਆ ਘੁਮਾਰਾ ਦਾ ਮੁੰਡਾ ਦੇ ਮਹਾਂ ਮੈਨੂੰ ਦੇਖਿਆ ਦੁਖਿਆ ਕੁਛ ਨਹੀਂ ਪਰ ਜਾਣ ਨੂੰ ਬਣੀ ਪਈ ਆ ਇੱਥੋਂ ਕਹਿੰਦਾ ਲਿਆ ਉਹਨੇ ਮਾੜਾ ਜਿਹਾ ਪਾਸੇ ਜਾ ਲਾ ਕੇ ਪਲੇਟ ਨਾਲ ਜਦ ਉਹ ਛੱਡਿਆ ਉਰੇ ਲਾਇਆ ਉਹ ਉਂਗਲੀ ਦੇ ਹੇਠਲੇ ਪਾਸੇ ਦੀ ਆਇਆ ਉਂਗਲੀ ਦੇ ਪੈਸੇ ਚਿੰਬੜ ਗਿਆ ਭਾਈ ਮਣਕਾ ਦਾ ਚਿੰਬ ਗਿਆ ਤੋੜਿਆ ਦਾ ਟੁੱਟੇ ਮਣਕਾ ਮੈਨੂੰ ਕਹਿੰਦਾ ਲੱਤ ਬੰਨ ਫਿਰ ਆਹ ਪੜਦੇ ਕੇ ਵੀ ਤਾਹਾਂ ਨਾ ਚੜੇ ਇਹ ਲੱਤ ਬੰਨ ਕਹਿੰਦਾ ਮਹਾਲਾ ਮੈਂ ਆਪਦਾ ਲਾ ਕੇ ਪਰਨਾ ਨੈਟ ਦੀ ਲੱਤ ਉਰੋਂ ਨੜ ਕੇ ਦੱਸੇ ਉਹਨੇ ਲਾਏ 5-7 ਮਿੰਟ ਫਿਰ ਚੀਸ਼ ਜੀ ਘਟੀ ਕੁਛ
ਕਹਿੰਦਾ ਮੰਜੇ ਤੇ ਨਾ ਪੈ ਜੀ ਜਾ ਕੇ ਆਥਣ ਭੁੰਜੇ ਰੱਖੀ ਕੱਲ ਨੂੰ ਥੌਲਾ ਇੱਕ ਹੋਰ ਕਰਾ ਜੀ ਫਿਰ ਮੇਲੇ ਵਾਲੇ ਦਿਨ ਕਹਿੰਦਾ ਜੋ ਚੁਕਾਵਾ ਚੁਕਾਵਾਂਗੇ ਤੈਨੂੰ ਉਹ ਮੇਲੇ ਵਾਲੇ ਦਿਨ ਚੌਂਕੀ ਭਰ ਕੇ ਜਾਈ ਮਹਾਂ ਚੰਗਾ ਚੱਲ ਜਿਹੜਾ ਉਹਨਾਂ ਨੇ ਕਰਾਇਆ ਮਿੱਠਾ ਮੁੱਠਾ ਕਢਾਇਆ ਤਬਲੇ ਜੇ 'ਚ ਪਾ ਕੇ ਕੁੱਜੇ ਜੇ 'ਚ ਚਲੋ ਮੈਂ ਚੌਂਕੀ ਭਰਿਆ ਨਾਲੇ ਫਿਰ ਚੱਲ ਠੀਕ ਹੋ ਗਿਆ ਉਦੋਂ ਦੂਏ ਸਾਲ ਪਰਾਰ ਪਰ ਅਸੀਂ ਲੱਗੇ ਉਹ ਕਰਨ ਮਸ਼ੀਨ ਦਾ ਕੰਮ ਕੁੰਮ ਨਿਬੇੜ ਕੇ ਗਹਾਰਾ ਜਿਹਾ ਬੰਨਣਾ ਕਰਦੇ ਕਹਿੰਦੇ ਚੱਲ ਇਹਦੇ ਲਪੇਟ ਦਿਓ ਪਰਾਲੀ ਜੀ ਉਹ ਸਾਲਾ ਕਿਤੇ ਗਹਾਰੇ ਦੇ ਵਿੱਚ ਸੀ ਉੱਤੇ ਮੋਗੇ ਦੇ ਹੱਡੀਆਂ ਵਿੱਚ ਵੀ ਕਿਤੇ ਗੈਸ ਨਾ ਬਣੇ ਇਹਦੇ 'ਚ ਅੱਗ ਨਾ ਲੱਗ ਜੇ ਗਿੱਲੀਆਂ ਦੇ ਪੱਥੀਆਂ ਉਹ ਜਾ ਮੈਂ ਉੱਤੇ ਪੌੜੀ ਤੇ ਚੜ੍ਹ ਕੇ ਬੰਨਦਾ ਬੰਨਦਾ ਉਹਦੇ ਲਵੇ ਹੱਥ ਲੱਗ ਗਿਆ ਉਹ ਸਾਲਾ ਸੈਂ ਸੈਂ ਹੋਵੇ ਵਿੱਚ ਰਾਤ ਨੂੰ ਨੂ ਕੇ ਪੈ ਗਏ ਉਹ ਆਹ ਹੱਥ ਸੀ ਆਹ ਉਂਗਲੀ ਦੇ ਕਿਤੇ ਉਰੇ ਮੂੰਹਾਂ ਤਾਂ ਨੀ ਲਾਇਆ ਫੂਕ ਵੱਜ ਗਈ ਉਹਦੀ ਆ ਨਾ ਉਹ ਸਾਰਾ ਦੁਬਾਰੇ ਆਇਆ ਫਿਰ ਦੁਬਾਰੇ ਆਇਆ ਪੈਂਦਾ ਉਹ ਦੇ ਕਿਆ ਸੌਦਾ ਇਹਦਾ ਇੱਕ ਮਹੀਨਾ ਅੜਿਆ ਬੁੜੀਆ ਫਿਰ ਹੁਣ ਦੂਏ ਵਾਲੇ ਨੂੰ ਆਰਾਮ ਆਇਆ ਹੈਗਾ ਫਿਰ ਤਾਂ ਨੈਣਾ ਕੋਲ ਜਾਂਦੇ ਪਤਾ ਨੀ ਹਨਾ ਨਹੀਂ ਇੱਥੇ ਕੈਦੂ ਭਰਿਆ ਬੰਦਾ ਇੱਕ ਅੱਛਾ ਪੂਰਾ ਸਾਲੂ ਵਾਲਾ ਡੇਰਾ ਬੰਦਾ ਇੱਕ ਉੱਥੇ ਬੰਦਾ ਇੱਕ ਬਹੁਤ ਕੰਮ ਦਾ ਜਮਨਾ ਜਿਮੀ ਜਾ ਰਿਹਾ ਪੈਰ ਕਿੱਡਾ ਬੜਾ ਹੋ ਗਿਆ ਜਾਨਵਰ ਆ ਮੈਂ ਚੱਲ ਜਾਣਾ ਬੀਨ ਬਜਵਾ ਦੇਂਗੇ ਕੱਲ ਤਾਂ ਚੱਲਦੀ ਨੀ ਮਸ਼ੀਨ ਇਹ ਥੋੜਾ ਕੋਤਕੀ ਥੋੜਾ ਦੇਖਦਾ ਰਿਹਾ ਖੱਡਾਂ ਖੁੱਡਾਂ ਜੀਆਂ ਦੇਖਾ ਤਾ ਭੰਗ ਦੇ ਬੂਟੇ ਦੇ ਲਾ ਕੇ ਛੋਂ ਜੀਤੀ ਨਾ ਕੋਠੇ ਦੀ ਬੈਕ ਸਾਈਡ ਵਿੱਚ ਬੈਠਿਆ ਇਕੱਠਾ ਹੋਇਆ ਖੱਡ ਤੀ ਛੋਟੀ ਕਹਿੰਦਾ ਸਾਰੀ ਇਹ ਦੇਖ ਖੁਰਦਾਂ ਜਿਹਾ ਮਾਰ ਕੇ ਜਦੋਂ ਬਾਹਰ ਮਾਰੀ ਛਾਲ ਉਹਨੇ ਦੂਆ ਬੰਦਾ ਖੜਿਆ ਤਾ ਕੋਲ ਉਹਨੇ ਸੁੱਟੀ ਖੋ ਕੇ ਜਦੇ ਮਾਰੀ ਸਿਰ ਚ ਵਿੱਚ ਵਿੱਚ ਦਾ ਬੰਦੇ ਦੇਖ ਲੈ ਇਹਨੂੰ ਖਾਂਦੇ ਨੇ ਉਹ ਵੀ ਬੰਦੇ ਹੀ ਨੇ ਵਿੱਚ ਵਿੱਚ ਜਿਹੜੀ ਡੰਡੇ ਨਾਲ ਚੱਕ ਕੇ ਨਾ ਗੋਹਰ ਤੇ ਕਰ ਲਿਆ ਸੀ ਉਹ ਸੱਪ ਤਾਂ ਖਾਸੀ ਦੇਰ ਬੈਠ ਕੇ ਗੱਲਾਂ ਗੁੱਲਾਂ ਮਾਰ ਕੇ ਫਿਰ ਨੀ ਉੱਠਿਆ ਪਹਿਲਾਂ ਹਾਲੇ ਕਸਰ ਰਹਿੰਦੀ ਸੀ ਤਾਂ ਫਣ ਚੱਕਦਾ ਸੀ ਅੱਛਾ ਮਰਦਾ ਸਿਰ ਗੁੱਟੇ ਤੇ ਹੀ ਹੈ ਗੱਡੀ ਦਾ ਟਾਇਰ ਲੰਘਦਾ ਉੱਪਰ ਨੂੰ ਕਹੀਂ ਯਾਰ ਪਟਾਕਾ ਦੇਖੇਂਗੇ ਉਹ ਬੋਲਦਾ ਤਾਂ ਫਿਰ ਉਹ ਵਜਨ ਕਰਕੇ ਚੜਨੀ ਕੁੱਟ ਦਿੰਦਾ ਕਿਆ ਹੋ ਗਿਆ ਆ ਮਰਗਾਈ ਦੇ ਅੰਡੇ ਲੈ ਵਿੱਚ ਆ ਕਹੇ ਜੇ ਅੰਡੇ ਬਚ ਗਈ ਤੂੰ ਖਾ ਜਾਣਗੇ ਕੋਈ ਜਾਨਵਰ ਖਾ ਜੂ ਤਾਂ ਲਕੋਏ ਨੇ ਹਾਂ ਠੀਕ ਵਧੀਆ ਕਰਿਆ ਇਹ ਲਾ ਕੇ ਬਹਿ ਜੂ ਆਂਡੇ ਸੀਗੇ ਬਾਈ ਮਰਗਿਆਈ ਦੇ ਪਾਸੇ ਹੋਣੇ ਮੈਂ ਕਿਹਾ ਸੱਤ ਅੱਠ ਆਂਡੇ ਹੋਣੇ ਬੰਦੇ ਸਾਡੇ ਨਾਲ ਦੁਪਹਿਰੇ ਨੂੰ ਇਹ ਬਾਬਿਆਂ ਵਾਲੇ ਗਾਣੇ ਠੋਕੇ ਵੇ ਢਾਕ ਲਓ ਰੋਟੀਆਂ ਢਾਕ ਲਓ ਇਹ ਚ ਬਰਫ਼ ਤਾਂ ਨੀ ਪਈ ਵੀ ਲੈ ਮਿੱਤਰੋ ਸਾਡਾ ਹੋ ਗਿਆ ਰੋਟੀਆਂ ਦਾ ਟਾਈਮ ਰੋਟੀਆਂ
ललकार बीर इन द हाउस। महंगे होटल वाले कठे हैं गोल डैडी सिरके में भी हो के दे दंदा नहीं सेवा कर रहा था सिरका च बच्चे जमे रहे पे हां टेक नहीं चलन ना कर दे या भूख लगी भी होती है ना ਆਏ ਮਿੱਤਰੋ ਆਪਣਾ ਹੋ ਗਿਆ ਸੀਗਾ ਫੋਨ ਡੈਡ ਹੋਣੇ ਕਰਕੇ ਆਪਾਂ ਉੱਥੋਂ ਖੇਤੋਂ ਜਿੱਦਾਂ ਘਰੇ ਚਲੇ ਗਏ ਸੀਗੇ ਅਤੇ ਮੈਂ ਆਇਆ ਨਾ ਉਹਨੂੰ ਕੇ ਅਤੇ ਮਿਸਤਰੀ ਦਾ ਫੋਨ ਮਿਸਤਰੀ ਕਹਿੰਦਾ ਵੀ ਸ਼ਟਰਿੰਗ ਲੈਣੀ ਆ ਲੱਦ ਕੇ ਮੈਂ ਕਿਹਾ ਚੱਲ ਭਰਾਵਾ ਤੂੰ ਲੈ ਚੱਲ ਵਿਹਲੇ ਹੀ ਆ ਯਾਰ ਤਾਂ ਵਿਹਲੇ ਹੀ ਹੁੰਦੇ ਅਤੇ ਉਸ ਤੋਂ ਬਾਅਦ ਫਿਰ ਮੰਡੀ 'ਚੋਂ ਟਰਾਲੀ ਲੈ ਕੇ ਆਏ ਟਰਾਲੀ ਲੈ ਕੇ ਆ ਕੇ ਲਾਤੀ ਬੈਗ ਨਾਲ ਦੀ ਨਾਲ ਖਾਲੀ ਕਰਤੀ ਅਤੇ ਬਾਈ ਭਗਵੰਤ ਮਾਨ ਦੇ ਰਾਜ 'ਚ ਕਹਿਦਾ ਰਹੇ ਹਾਂ ਵੀ ਚੱਕ ਰਹੇ ਹਾਂ ਛੇਤੀ ਛੇਤੀ ਲਿਫਟਿੰਗ ਵੀ ਹੋ ਰਹੀ ਹੈ ਬਾਕੀ ਦੇਖੋ ਪਤਾ ਲੱਗਦਾ ਜਾ ਕੇ ਹੁਣ ਬਾਪੂ ਕਿਆ ਕਹਿੰਦਾ ਬਾਪੂ ਵੀ ਗਿਆ ਵੈਸੇ ਘਰੇ ਹੁਣ ਆਪਾਂ ਨੇ ਲੈਣੀਆਂ ਰੋਟੀਆਂ ਗਿਆਨੀ ਦੇ ਢਾਬੇ ਤੋਂ ਅਤੇ ਨਾਲੇ ਲਵਾਂਗੇ ਦਾਲ ਠੀਕ ਆ ਨਾ ਹੁਣ ਟਾਈਮ ਤਾਂ ਰਿਹਾ ਨਹੀਂ ਬਣਾਉਣੇ ਦਾ ਬਾਪੂ ਕਹਿੰਦਾ ਹੋਟਲ ਤੋਂ ਲਿਆ ਮੈਂ ਕਿਹਾ ਚਲੋ ਉਰੇ ਕਿਹੜਾ ਮੇਰੀ ਮਾਂ ਬੈਠੀ ਹੈ ਜਿਹੜੀ ਮੈਨੂੰ ਪਕਾ ਕੇ ਦੇ ਦੂਗੀ ਹੈ ਨਾ ਹੁਣ ਚੱਲਦੇ ਹਾਂ ਆਪਾਂ ਘਰੇ